अस्सलाम वालेकुम दोस्तों, वेलकम बैक करते हैं जी सबको अपने यूट्यूब चैनल कसूर पिजन शौक में। तो आज जनाब मौजूद हैं उस्ताद शहजाद केबल वाले, मुसाबाद ललियानी की सरजमीन है और कसूर शहर ज़िला कसूर है। तो जनाब उस्ताद मियां माजद साहब उनके शागिर्द हैं और इनकी छत के ऊपर आज परवाज़ी छत के ऊपर वादे के मुताबिक मौजूद हैं। कुछ दोस्तों ने कहा था कि हमें इनकी छत का विज़िट भी करवाएँ, जो इन्होंने कबूतर वगैरह छोड़े हुए हैं अपनी छत के ऊपर, उनका भी शौक करवाएं, बच्चे वगैरह जो छोड़ रहे हैं उनका भी शौक करवा दें। तो हमारे बहुत प्यारे दोस्त भी हैं कुछ, जो आउट ऑफ कंट्री से हमारे साथ बात वगैरह करते हैं, कबूतरों को लाइक करते हैं, शेयर करते हैं, उनका मैं तहे दिल से बहुत मशहूर हूँ कि वो हमारी वीडियो को देखते हैं और लाइक भी करते हैं। और जो दोस्त चैनल के ऊपर नए होंगे, चैनल को सब्सक्राइब कीजिएगा, लाइक कीजिएगा और शेयर कीजिएगा। इंशाल्लाह ताला ऐसे ही आपके लिए अच्छी और इन्फॉर्मेटिव वीडियो लेके आते रहेंगे। आज जनाब शहजाद भाई से कुछ थोड़ी सी गुफ्तगू करने के बाद, इनके जो इधर बच्चे हैं छोड़े हुए हैं जो उड़ रहे हैं और बाहर भी निकाले हुए हैं, छत का आपको विज़िट भी दिखाएंगे और छत किस जगह पे है वो भी दिखाएंगे। बिल्कुल सर सब्ज़े में एक ही इधर हवेली है, उधर इन्होंने बैंसें वगैरह रखी हुई हैं, ऊपर छत बनाई है, बड़ा पुरअमन पुरसकून माहौल में एक छत का मनाजर है। तो बढ़ते हैं शहजाद भाई की तरफ। जी अस्सलाम वालेकुम। जी वालेकुम सलाम निशान भाई, क्या हाल है? ठीक ठाक हो? जी जी ठीक ठाक भाई शहजाद, तुम सुनाओ। तो भैया ठीक है जी, अल्लाह रहमत ठीक सब अच्छा है। तो सब तो पहले तो जड़ा ना, काफ़ी दोस्तों ने वीडियो जी पहले लगाई है जी, तो बड़ी लाइक की है, तो माशाल्लाह अच्छे व्यूज जा रहे हैं उन्हें भी जी जी। तो इंशाल्लाह ताला भी वीडियो अच्छी चलेगी, दोस्त पसंद भी करेंगे। तो शहजाद भाई काफ़ी अच्छी गुफ्तगू की थी मौसम के हवाले नाल, तब्दीली के हवाले नाल, और काफ़ी सवाल जवाब भी उनके विच होए। तो उस हवाले नाल असी अज मतलब इतने आए हैं वीडियो बनाने वास्ते बैठे हैं। तो कुछ दोस्तों ने कहा कि साढ़े ना बर्ड्स परिंदियां दियां अखां का मसला आ रहा है जी जी। पहले भी जिक्र किया थोड़ा जहा वादा कर, मौसम तब्दील काफ़ी ज़्यादा हो रहा है। हाँ जी, रात में सर्दी हो जाती है, अखां का वायरस ना काफ़ी फैलिया, हाँ रात में सर्दी हो जाती है, दिन गर्मी होती है। तो उस हवाले नाल के किस तरह मैनेजमेंट करना चाहिए? जी इहदा हैगा कि निशान भाई पहले सारे जिन्ने भी दोस्त ने जी जी उन्होंने मेरी तरफों अस्सलाम वालेकुम। वालेकुम सलाम। तो गल ये कि तमाम दोस्त इन्हें अगर रिक्वेस्ट है कि निशान भाई किड्डी मेहनत नाल वीडियो बना आते हैं जी जी, तो इन्हों की निशान भाई इन्हों की मुहब्बत वास्ते जी जी, क्योंकि इस तरह होंगे कि कुछ लोग छाते आके शौक नहीं कर सकते। बिल्कुल सही, अगर लोग शौक वेखते हैं तो निशान भाई की निस्बत वेखते हैं। बिल्कुल बिल्कुल। तो जिन्हें भी दोस्त ने अगर ये वीडियो वेखते हैं तो इन्हें अगर परसनल रिक्वेस्ट है कि निशान भाई के चैनल में सब्सक्राइब करन जी जी, इन्हां दी वीडियो जी बनाते हैं उन्होंने भी लाइक करन जी जी, क्योंकि चलो इन्हां दी हौसला अफजाई हो जाए जी जी। तो दूसरा यह कि निशान भाई जी अखां दी बीमारी है ना जी जी, ये सब तो पहले तुसी इस तरह करना है कि लिंक बैटनीसोल ड्राप, बैटनीसोल हाँ जी, एक बैटनीसोल तुसी लेना है ठीक है, एक लिंकोसिल कैप्सूल ले लेना ठीक है, एक जेंटामाइसिन इंजेक्शन लेना ठीक है, एक डेक्सा इंजेक्शन लेना, डेक्सा इंजेक्शन, ये सारे जिन्नियां चीजा ने ना इन्हें तुसी मिक्स कर देना ड्रॉप च, हाँ जी ड्रॉप च, अखां च पाना लेना ड्रॉपर च, ऐ आके तुसी गुलाब दा अर्क लेना, एक आंदी है गुलाबी फड़कड़ी, वो तुसी दौरी च पीस लेनी ठीक है, उंदा पाउडर बना के ठीक है, तुसी जिहड़ा गुलाब दा अर्क उंदे विच पा लेना, जिहड़ा भी बच्चे दी अखां खराब ने फर्स्ट उन्हें पहले तुसी उंदे नाल साफ कर लेना ठीक है, रूई नाल उंदियां अखां खुश करके ठीक है, फिर जिहड़े कतरे ने ड्रॉप वाले मतलब ਉਹ ਜਿਹੜੀ ਦੱਸਿਆ ਜੇ ਫੜਕਰੀ ਹਾਂਜੀ ਲਾਲ ਉਹਨੂੰ ਇੱਕ ਵਾਈਟ ਹੁੰਦੀ ਹਾਂ ਲਾਲ ਫੜਕਰੀ ਗੁਲਾਬੀ ਹੁੰਦੀ ਗੁਲਾਬੀ ਹਾਂਜੀ ਉਹਨੂੰ ਪੀਸ ਕੇ ਤੇ ਤੁਸੀਂ ਦੋਰੀ ਦੇ ਵਿੱਚ ਉਹਨੂੰ ਪੀਸ ਲੈਣਾ ਠੀਕ ਹੈ ਬਿਲਕੁਲ ਜਦੋਂ ਪਾਊਡਰ ਬਣ ਜਾਣਾ ਠੀਕ ਹੈ ਉਹਦਾ ਪਾਊਡਰ ਉਹਦੀ ਅੱਖ ਚ ਅੱਖ ਚ ਪਾਣਾ ਤੁਸੀਂ ਇਹ ਜਿਹੜਾ ਹੈਗਾ ਨਾ ਇਹਦਾ ਅਰਕ ਗੁਲਾਬ ਦਾ ਜੀ ਜੀ ਤੇ ਪਾਊਡਰ ਇਹ ਤੁਸੀਂ ਮਿਕਸ ਕਰ ਲੈਣਾ ਠੀਕ ਹੈ ਉਹਦੇ ਨਾਲ ਤੁਸੀਂ ਉਹਦੀਆਂ ਅੱਖਾਂ ਧੋਣੀਆਂ अच्छा अच्छा अच्छा, अखा धो के जो जाला जूला आया होगा ना सारा लाइएगा, हाँ जी वो जाला साफ हो जाएगा ठीक है, उन्हें खुश्क कर देगा ठीक हो गया, फिर तुसी उनकी अख साफ करके जो ड्राप हो गए तुसी उनकी अख च एक दूसरी च दोनों च एक एक पा देना, सुबह शाम करोगे इनशाला सुबह तुसी वेखना है कि वो जादू हो गया, जादू हो गया, ये तुसी वेखना खराब है ही नहीं ठीक हो गया ठीक हो गया। तो माशाल्लाह इतने जो बच्चे वगैरह छड़े ने कि नसल नाल तलक रहा है जो अपने को जुड़े लगे ने सारे जिन्हें शौक कराया डब वाले टैडी गोल्डन जी जी साधना वाले हिनो हो गए अनमारी वाले कोने वाले तस्वीर वाले टोटल उन्होंने बच्चे आए ने सारे घरों ठीक है ठीक, कुछ उस्ताद मियां माजद साहब वालों आए ने ठीक है, कुछ घरों आए ने
ਠੀਕ ਹੋ ਗਿਆ ਤੇ ਉਹਨਾਂ ਦੇ ਬੱਚੇ ਨੇ ਠੀਕ ਹੈ ਤੇ ਸਭ ਤੋਂ ਪਹਿਲੇ ਕਿਹੜੇ ਬੱਚਿਆਂ ਦਾ ਸ਼ੌਕ ਖਰਾ ਹੋ ਗਿਆ ਕਿ ਮਿਕਸੀ ਮਿਕਸੀ ਹੈਗੇ ਨੇ ਜਿਹੜੇ ਮੈਂ ਤੁਹਾਨੂੰ ਜਿਹੜੇ ਅੱਛੇ ਲੱਗਦੇ ਨੇ ਮਾਸ਼ਾਅੱਲਾ ਸਾਰੇ ਅੱਛੇ ਨੇ ਠੀਕ ਹੈ ਤੇ ਮੈਂ ਤੁਹਾਨੂੰ ਚੰਦ ਬੱਚਿਆਂ ਦਾ ਸ਼ੌਕ ਕਰਵਾਣਾ ਠੀਕ ਹੈ ਤੇ ਭੇਜਣਾ ਮੁੰਡੇ ਨੂੰ ਤੁਹਾਨੂੰ ਸ਼ੌਕ ਕਰਵਾਣਾ ਚਲੋ ਮੰਗਵਾਓ ਫਿਰ ਲਓ ਜੀ ਦੋਸਤੋ ਵਧਨੇ ਆ ਸ਼ੌਕ ਦੀ ਤਰਫ ਦੇ ਅੱਖਾਂ ਪਰਾਂ ਦਾ ਸ਼ੌਕ ਵੀ ਕਰਾਉਣੇ ਦੋਸਤਾਂ ਨੂੰ ਇਨਸ਼ਾਅੱਲਾ ਤਾਲਾ ਮਜ਼ਾ ਆਏਗਾ ਲਓ ਜੀ ਮਾਸਟਰ ਮਾਸ਼ਾਅੱਲਾ ਫਸਟ ਤੇ ਬਰਡਸ ਆਇਆ ਇੱਕ ਇਹ ਕਿਹੜਾ ਭਾਈ ਸ਼ਦਾਦ ਇਹ ਸਾਧਨਾ ਵਾਲਾ ਪੱਠਾ ਹੈਗਾ ਸਾਧਨਾ ਦਾ ਹਾਂਜੀ ਸਾਧਨਾ ਦੇ ਵਿੱਚੋਂ ਇਹ ਦੇਖੋ ਮਾਸ਼ਾਅੱਲਾ ਅੱਖ ਦਾ ਡਾਇਲ ਚੈੱਕ ਕਰੋ ਕੈਸਾ ਔਰ ਬਨਾਵਟ ਦੇਖੋ ਕੈਸੀ ਕਿਆ ਬਾਤ ਹੈ ਜ਼ਬਰਦਸਤ ਲਾਜਵਾਬ ਤੇ ਬਹੁਤ ਅੱਛੀਆਂ ਪਰਵਾਦਾਂ ਹੈਗੀਆਂ ਜਿੰਨੀਆਂ ਕਿੰਨਾ ਕੁ ਪਿਆ ਮਤਲਬ ਇਹ ਤਕਰੀਬਨ ਇਹ ਪਿਛਲੇ ਟਾਈਮ ਉਡਾਉਂਦੇ ਰਹੇ ਹਨੇਰੇ 'ਚ ਬੈਂਦਾ ਰਿਹਾ ਠੀਕ ਹੈ ਫੁੱਲ ਲਾਈਟ 'ਤੇ ਵੀ ਲੱਗਾ ਲਾਈਟ ਬੰਦ ਵੀ ਕਿਸੇ ਟਾਈਮ ਹੋ ਜਾਂਦੀ ਬਹਿ ਜਾਂਦਾ ਅੱਛਾ ਹਾਂਜੀ ਜ਼ੂਮ ਨਹੀਂ ਕਰ ਰਿਹਾ ਇੱਕ ਮਿੰਟ ਦਾ ਇੱਥੇ ਰੱਖਣਾ ਠੀਕ ਹੋ ਗਿਆ ਪਰ ਦਿਖਾਓ ਲਓ ਜੀ ਦੋਸਤੋ ਪਰ ਦੇਖੋ ਲਾਜਵਾਬ ਕਿਸਮ ਦੇ ਪਰ ਲੱਗੇ ਆ ਪਰ ਵੀ ਬਹੁਤ ਅੱਛੇ ਲੱਗੇ ਹਾਲੀ ਦਸਵੀਂ ਆ ਰਹੀ ਹੈ ਅਤੇ ਫਿਰਿਆ ਵੀ ਬਹੁਤ ਅੱਛਾ ਹੋਇਆ ਅੱਛਾ ਭਾਈ ਸ਼ਦਾਦ ਕੋਈ ਤੁਹਾਡੇ ਕੋਲ ਮਤਲਬ ਲੈਣਾ ਚਾਹੇ ਜਾਂ ਕੋਈ ਪਰਚੇਸ ਕਰਨਾ ਚਾਹੇ ਤਾਂ ਫਿਰ ਕੀ ਤਰੀਕੇ ਕੇਬਲ ਦੇ ਕਸਟਮਰ ਜਾਂਦੇ ਨੇ ਫਿਰ ਟਾਈਮ ਨਹੀਂ ਹੁੰਦਾ ਠੀਕ ਹੈ ਤੁਹਾਡੇ ਨਾਲ ਕੋਈ ਰਾਬਤਾ ਕਰੇ ਤੁਸੀਂ ਫਿਰ ਮੇਰੇ ਨਾਲ ਕਰ ਲੈਣਾ ਜਿਵੇਂ ਕਹੋਗੇ ਫਿਰ ਕਰ ਲਾਂਗੇ ਕੋਈ ਮਸਲਾ ਠੀਕ ਹੋ ਗਿਆ ਲਓ ਜੀ ਦੋਸਤੋ ਮਾਸ਼ਾਅੱਲਾ ਦੁਬਾਰਾ ਸ਼ੌਕ ਕਰੋ ਅੱਖ ਦਾ ਲਾਜਵਾਬ ਕਰਾਓ ਨੈਕਸਟ ਪਰਿੰਦੇ ਦਾ ਸ਼ੌਕ ਤਸਵੀਰ ਵਾਲਾ ਦਿਖਾਈ ਉਹ ਵਾਲਾ ਇਹ ਜਿਹੜਾ ਤਸਵੀਰ ਵਾਲਾ ਕਬੂਤਰ ਦਿਖਾਇਆ ਸੀ ਘਰ ਹਾਂਜੀ ਲਓ ਜੀ ਇਹ ਤਸਵੀਰ ਵਾਲੇ ਦਾ ਬੱਚਾ ਜੀ ਜਿਹੜਾ ਵੱਡਾ ਕਬੂਤਰ ਦਾ ਹਾਂਜੀ ਹਾਂਜੀ ਹੁੰਦਾ ਇੱਥੇ ਰੱਖੋ ਇੱਥੇ ਦੇਖੋ ਮਾਸ਼ਾਅੱਲਾ ਅੱਖਾਂ ਲਾਜਵਾਬ ਕਿਆ ਬਾਤ ਹੈ ਛੱਤ ਦਾ ਵੀ ਵਿਊ ਦਿਖਾਉਂਦੇ ਹਾਂ ਤੁਹਾਨੂੰ ਛੱਤ ਵੀ ਬੜੀ ਪਿਆਰੀ ਹੈ ਮੰਜ਼ਰ ਵੀ ਬਹੁਤ ਪਿਆਰੇ ਨੇ ਛੱਤ ਦੇ ਅੱਖਾਂ ਦੇਖੋ ਕੈਸੀਆਂ ਅਤੇ ਰਿੰਗ ਬੜੇ ਆਲਾ ਕਿਸਮ ਦੇ ਰਿੰਗ ਬਣੇ ਆ ਅਤੇ ਪਿਓਰਟੀ 'ਚ ਹੀ ਉੱਡੇਗਾ ਪਛਤਾ ਜੀ ਇਨਸ਼ਾਅੱਲਾ ਪਿਓਰਟੀ 'ਚ ਹੀ ਉੱਡੇਗਾ ਅਤੇ ਬਣ ਦਿਖਾਓ ਜ਼ਰਾ ਪੂਰਾ ਮਜ਼ਾ ਦੇਗਾ ਅੱਛਾ ਲਓ ਜੀ ਇਹ ਟਾਂਕਿਆ ਜੀ ਅੰਦਰੋਂ ਬਾਹਰ ਵਾਲੇ ਪਰ ਦੇਖੋ ਕੈਸੇ ਮੜ ਐ ਠੀਕ ਹੈ ਦੇਖੋ ਕੈਸੇ ਪਰ ਲੱਗੇ ਬੱਚੇ ਨੂੰ ਤੇਜ਼ ਤਰਾਦ ਬੱਚਾ ਹੈ ਇਹ ਉਸੇ ਕਬੂਤਰ ਦਾ ਹੀ ਹੈ ਜਿੰਦਾ ਸ਼ੌਕ ਕਰਾਇਆ ਸੀ ਘਰੋਂ ਜੋੜਿਆ ਵਾਲਾ ਹਾਂਜੀ ਹਾਂਜੀ ਇਹਦਾ ਤਸਵੀਰ ਵਾਲਾ ਗੋਲਡਨ ਹੀ ਸੀ ਵਾਈਬ੍ਰੇਸ਼ਨ ਦੇਖੋ ਕੈਸੀ ਆ ਰਹੀ ਠੀਕ ਹੋ ਗਿਆ ਬੰਤਰ ਦਾ ਇੰਜੀ ਨਾ ਲਓ ਜੀ ਇਹ ਜੇ ਬੱਚਾ ਜਿੰਦਾ ਸ਼ੌਕ ਕਰਾ ਰਿਹਾ ਤੁਹਾਨੂੰ ਠੀਕ ਹੈ ਕੀ ਹੋਇਆ ਲਓ ਜੀ ਮਾਸ਼ਾਅੱਲਾ ਟੈਡੀ ਆ ਗਈ ਪੱਠੀ ਇਹ ਵੀ ਸਲਾਰੇ ਟੈਡੀਆਂ ਹਾਂਜੀ ਹਾਂਜੀ ਇਹਦਾ ਨਾਂ ਡੈਨ ਰੱਖਿਆ ਡੈਨ ਕਿਆ ਬਾਤ ਹੈ ਇਹਦੇ ਕੰਮ ਵੀ ਡੈਨ ਅੱਛਾ ਇਹਦੇ ਕੰਮਾਂ ਤੋਂ ਰੱਖਿਆ ਸਰਕਾਰ ਕੰਮ ਵੀ ਡੈਨ ਵਾਲੇ ਨੇ ਕੰਮ ਵੀ ਇਹਦੇ ਡੈਨ ਵਾਲੇ ਨੇ ਜ਼ਬਰਦਸਤ ਹਾਲੀ ਬੱਚਿਆ ਆਇਆ ਤੇ ਦੇਖੋ ਅੱਖਾਂ ਕੈਸੀਆਂ ਇੰਜ ਜਿਵੇਂ ਸਫੈਦ ਰੰਗ ਦਾ ਬਲਬ ਫਿੱਟ ਕੀਤਾ ਨਿਸ਼ਾਨ ਭਾਈ ਇਹਨੇ ਪੂਰੀ ਸਾਫ਼ ਹੋਣਾ ਹੈ ਨਾ ਜੀ ਜੀ ਮਾਸ਼ਾਅੱਲਾ ਵੇਖ ਕੇ ਸਰੂਰ ਆ ਜਾਏ ਕਰੇਗਾ ਨੂੰ ਕਿਆ ਬਾਤ ਹੈ ਦਿਖਾਓ ਜ਼ਰਾ ਪਰ ਵੀ ਲਓ ਜੀ ਦੇਖੋ ਡੈਨ ਦੇ ਪਰ ਪਰ ਤਾਂ ਬੜੇ ਤਲਵਾਰਾਂ ਵਰਗੇ ਰੱਖੇ ਇਹ ਕਮਾਲ ਪਰ ਲੱਗੇ ਨੇ ਬਗਲ ਦੇਖੋ ਮਾਸ਼ਾਅੱਲਾ ਵਾਈਬ੍ਰੇਸ਼ਨ ਦੇਖੋ ਕੈਸੀ ਆ ਰਹੀ ਪਰਾਂ ਦੀ ਬੜੀ ਵਾਈਬ੍ਰੇਸ਼ਨ ਹੈ ਇਹ ਨਿਸ਼ਾਨ ਭਾਈ ਜਿੰਨੇ ਬੱਚੇ ਥੱਲੇ ਚੁੱਕ ਚੁੱਕ ਕੇ ਬੜੇ ਉੱਤੇ ਲੈ ਜਾਂਦੀ ਹੈ ਅੱਛਾ ਹਾਂਜੀ ਜਿਹੜੀ ਨਾਲ ਪੂਰਾ ਘਮਾਉਂਦੀ ਹੈ ਅੱਛਾ ਮਤਲਬ ਪੂਰਾ ਗਿੜਿਆ ਬੱਚਾ ਹਾਂਜੀ ਗਿੱਜਾ ਪੂਰਾ ਲੈਟਾਂ 'ਚ ਵੀ ਲੱਗਾ ਲੈਟਾਂ 'ਚ ਵੀ ਲੱਗੇ ਲੈਟਾਂ 'ਚ ਵੀ ਲੱਗੇ ਕਿਆ ਬਾਤ ਹੈ ਇਹ ਬਸ ਨਾ UPS ਖਰਾਬ ਹੋ ਗਿਆ ਸ਼ੌਕ ਕਰਾਉਣਾ ਇਹ ਆ ਜਾਂਦੀ ਐਂ ਦੀ ਬਹੁਤ ਜੀ
लो जी डैम का शौक करो माशाल्लाह, कैसी बनावट आ रही, क्या बात है, जबरदस्त। फड़ो नैक्स परिंदा। तो यह दोस्तों छत का व्यू जे, यह छत जी भाई शहजाद की, जनाब आदम डेरे वाले उन्होंने दोनों की छत है। तो यह जड़ा ना इन्हों छत का व्यू है, मतलब थले भैंसा वगैरह इन्ह रखिया ने, तो बड़ा अच्छा व्यू है छत का। और यह देखो सारी सरसब्ज छत है, बड़ी आला किस्म की छत है बनी। परिंदे वगैरह बाहर निकाले ने टांग के, लाइटा देखो कैसिया लगिया। आइयो है केड़ा जे साध गोल्ड दिखाया नहीं, साधना जी कबूतर गहरा दिखाया है। हाँ जी यह उनका डायरेक्ट पट्टा है, क्या बात है, लाजवाब। अली बच्चा ही है? हाँ जी बच्चा ही है। दिखाओ खान जरा शौक कराओ। लो जी यह जेडे घर ने वही बहर ने, बहर भी भाई शहजाद ने असल प्योर ही छड़े है। वो कहिंदे ने जो इन्हों का टेस्ट है वह किसी का भी नहीं, प्योर ही छड़ के मजा ला रहे ने। देखो माशाल्लाह कैसे रिंग बन रहे अखां दे विच, ये जो दस साफ होंगे हो फिर ही उन्होंने वर्गिया अखां भाई जो दस साफ हो जाएंगे दूरों ही मजा करा देंगे। क्या बात है यार दशान भाई, जिहड़ा ओरिजिनल कबूतर होंगे ना जी जी, उनके काम भी ओरिजिनल होंगे ने। क्या बात, जिहड़ा क्रॉस से होंगे ना फिर उनके काम भी क्रासां वाले होंगे ने। पढ़ दो जरा, लो जी देखो पा रहे भी पट्ठी है, गोल की टांकी है ताकि उड़े ना, गिड़ गुड़ गई है गिड़ी है ना, इन उड़न की आदत पई उड़ जाती है, लेकिन ना तुम्हें पता इलड़ भी उत्ते ना मस्त कलंदर कर रहा पूरा। अगे बच्चे कढ़े जो बार उदो भी बच्चों को पाया तो वह फिर बेहतर यही है, जेड़े जेड़े तीन चार बजे कढ़ी देने ठीक है, फिर ना यूपीएस खराब होया ठीक है, इस वजह से इन्होंने रोकया यूपीएस ठीक हो गया, फिर तीन चार बजे इन्हों कढ़ दया करा। अच्छा अच्छा, नाले कसा बनाई जाएंगे कराओ, नाले लग जाएंगे। दियो अगो फड़ी जाओ ना, यह दिखा क्रीज लगे ने परिंदे ते बाकी चोर हो दस साफ होए कबूतर दा, तुहानू पता है फिर बच्चा तो बच्चा ही है। अख देखो माशाल्लाह कैसी, ये भी टैड़ियाँ चो जी? बिल्कुल ये भी टैड़ी सलारे टैड़ियाँ चो। क्या बात है जबरदस्त, सलारी बनेगी? हाँ जी गहरी मादी। हाँ जी पट्ठी खोलो जरा पर, लो जी दोस्तों पर भी शौक करो। हाली तकरीबन नौ नौ अठ अठ नौ नौ दस दस पर ने सारे ही जिन्हें भी है, सारे ही बड़े आउटस्टैंडिंग, सारे जी वाइब्रेशन अच्छी है, करा दो इनकी भी बंदर का शौक। देखो जी माशाल्लाह जी बंदर पट्ठी दी, क्या बात जबरदस्त। लो जी माशाल्लाह नेक्स्ट परिंदे का शौक करो। यह केड़ी ब्लड लाइन चो है? ए डब्बा लाइन चो निकले, डब्बा लाइन चो, क्या बात है। अच्छा इन अखा च रिंग बनन गए हल्के हल्के? ए रिंग सारे बनान गए निशान भाई, ऐसा कोई परिंदा नहीं जड़ा रिंग ना बनावे। जबरदस्त, पर भी शौक कराओ जरा। माशाल्लाह पर ने बच्चा भी बड़ा अच्छा उड़े है माशाल्लाह साडा, किन्ना को फिरया एक तकरीबन 6-7 घंटे लांदा रहा। फिर उस बाद रोक लिया ताकि लगड़ बैरी ना, लगड़ बैरी ना, फिर के मौसम ही तुहानू पता ना खराब हो गए ने। तेरे बच्चे ने हाइट फड़नी उन्हें फिर वापस तुहानू पता फिर मौसम जिते ना मसला बन जांदा। स्मोक है, स्मोक है, स्मोक दी वजह। हां जी पंतर दा हो जरा, लो जी आ बच्चा जी ठीक है। दूसरा है कि जशान भाई ये माशाल्लाह इस तरह दे इन्हां दे वेट ने, इन्हां ने तुसी तीन फड़का मारनी है ना, चौथी फड़क तेना स्टे कर जाना। क्या बात है,
ਮਤਲਬ ਖਲੋਤੇ ਹੀ ਰਾਤ ਰਹੇ ਇਹਨਾਂ ਨੇ ਖਲੋਤੇ ਰਹਿਣਾ ਫਿਰ ਠੀਕ ਉਹ ਫੜੋ ਕੇ ਲਓ ਜੀ ਇਹ ਕਿਹੜੀ ਹੈ ਲਓ ਜੀ ਮਾਸ਼ਾਅੱਲਾ ਇਹ ਸਾਡਾ ਹੈਗਾ ਅੰਬ ਵਾਲਾ ਜੋੜਾ ਹਾਂ ਅੰਬ ਵਾਲਾ ਹਾਂਜੀ ਸੰਧੂਰੀ ਅੰਬ ਵਾਲਾ ਅੱਛਾ ਇਹਦਾ ਐਸਾ ਕੋਈ ਬੱਚਾ ਨਹੀਂ ਹੈਗਾ ਠੀਕ ਜਿਹੜਾ ਛੱਡਾਂਗੇ ਮੋਰ ਨਾ ਲਗਵਾਏਗਾ ਜਿਹੜਾ ਤੁਸੀਂ ਛੱਡੋਗੇ ਅੱਲਾ ਦੇ ਹੁਕਮ ਨਾਲ ਮੋਰ ਲਵਾਏਗਾ ਵਾਹ ਤੇ ਫਿਰ ਉੱਡ ਕੇ ਵੀ ਅੱਛਾ ਪਏਗਾ ਜ਼ਬਰਦਸਤ ਦਿਖਾਓ ਹਾਂ ਯਾਨੀ ਕਿ ਵਾਪਸੀਆਂ ਪੂਰੀਆਂ ਵਾਪਸੀਆਂ ਪੂਰੀਆਂ ਭਾਜੀ ਜਦੋਂ ਤੁਹਾਡਾ ਸਮਝ ਲਓ ਇੱਕ ਦਿਨ ਉੱਡ ਕੇ ਬੈਠ ਗਿਆ ਨਾ ਕੁਆਲਿਟੀ ਤੇ ਕੁਆਲਿਟੀ ਇਹਦੇ 'ਚ ਅੱਲਾ ਨੇ ਇਹਨਾਂ ਨੂੰ ਤਾਕਤ ਹੀ ਇੰਨੀ ਕੁ ਦਿੱਤੀ ਤੇ ਇਹਨਾਂ ਨੇ ਮੋਰ ਹੀ ਲਵਾਉਣੀ ਫਿਰ ਕਿਆ ਬਾਤ ਹੈ ਲਓ ਜੀ ਮਾਸ਼ਾਅੱਲਾ ਅੱਖਾਂ ਦੇਖੋ ਕੈਸੀਆਂ ਬਣਾਵਟਾਂ ਦੇਖੋ ਉਹ ਚੀਜ਼ਾਂ ਹੀ ਨੇ ਉਹ ਕਲਰ ਉਹ ਸਾਰਾ ਕੁਛ ਪਰ ਦਿਖਾਓ ਜ਼ਰਾ ਜ਼ਬਰਦਸਤ ਪਰ ਵੀ ਬਹੁਤ ਅੱਛੇ ਲੱਗੇ ਇਹ ਦਿਸ਼ਾਨ ਭਾਈ ਜਦੋਂ ਬਾਦੀਆਂ ਸ਼ੁਰੂ ਹੋਣੀਆਂ ਨਾ ਜੇਠ ਦੀਆਂ ਜੀ ਜੀ ਤੇ ਤੁਹਾਨੂੰ ਬੁਲਾਉਣਾ ਕਰਨਾ ਤੁਸੀਂ ਆਪ ਹੀ ਕਵਰੇਜ ਕਰਨੀ ਤੇ ਤੁਹਾਨੂੰ ਆਪ ਹੀ ਤੁਸੀਂ ਫਿਰ ਵੇਖਣਾ ਕਰਨਾ ਕਿ ਮਜ਼ਾ ਦੇ ਰਹੇ ਨੇ ਬਿਲਕੁਲ ਸਹੀ ਹੈ ਬੰਦਰ ਦਿਖਾਓ ਫਿਰ ਦੁਬਾਰਾ ਲਓ ਜੀ ਇਹ ਬੰਦਰ ਜਿਹਦਾ ਅੰਬ ਵਾਲਾ ਜੋੜਾ ਮਸ਼ਹੂਰ ਹੈ ਇਹਨਾਂ ਦਾ ਸੰਧੂਰੀ ਅੰਬ ਵਾਲਾ ਸੰਧੂਰੀ ਅੰਬ ਵਾਲਾ ਇੱਥੇ ਰੱਖ ਕੇ ਦਿਖਾਓ ਜਿਹੜਾ ਇਹਨਾਂ ਦਾ ਬਾਪ ਜੀ ਉਹਨੇ ਵੀ ਡੇਰੇ 'ਤੇ ਅਖੀਰ ਕੀਤੀ ਅੱਛਾ ਐਸਾ ਕੋਈ ਦਿਨ ਨਹੀਂ ਪੰਜ ਛੇ ਬਾਜ਼ੀਆਂ 'ਚ ਬਹਿੰਦਾ ਰਿਹਾ ਦਿਖਾਓ ਨੈਕਸਟ ਬਰੇਨ ਦਾ ਅੱਗੇ ਲਿਆਓ ਲਓ ਜੀ ਇਹਦਾ ਭਰਾ ਹੀ ਹੈ ਅੱਗੇ ਨੈਕਸਟ ਇਸੇ ਪੱਠੀ ਦਾ ਹਾਂਜੀ ਸੇਮ ਇਹ ਪੱਠਾ ਉਹ ਪੱਠੀ ਇੱਕੋ ਛੋਲੀ ਦੀ ਨੇ ਦੋਨੋਂ ਠੀਕ ਹੈ ਦਿਖਾਓ ਲਓ ਜੀ ਅੱਖ ਦੇਖੋ ਮਾਸ਼ਾਅੱਲਾ ਇਹਨਾਂ ਦੀ ਵੀ ਉਹ ਕੁਆਲਿਟੀ ਉਹ ਹੀ ਸਾਰਾ ਕੁਛ ਦੋਨੋਂ ਭੈਣ ਭਰਾ ਔਰ ਬਹੁਤ ਹੀ ਅੱਛੇ ਫਿਰੇ ਹੋਏ ਦੋਨੋਂ ਹੀ ਕਮਾਲ ਦਾ ਰਿਜ਼ਲਟ ਹੈ ਦਿਖਾਓ ਪਰ ਵੀ ਉਹ ਹੀ ਸਾਰਾ ਕੁਛ ਆ ਗਿਆ ਇਹਦੇ ਉੱਤੇ ਵੀ ਬਾਹਰ ਵਾਲੇ ਪਰ ਵੀ ਦੇਖੋ ਔਰ ਅੰਦਰ ਵਾਲੇ ਪਰ ਵੀ ਸਾਰਾ ਕੁਛ ਤੁਹਾਡੇ ਸਾਹਮਣੇ ਕੋਈ ਵੀ ਗੱਲ ਲੁਕੀ ਛੁਪੀ ਨਹੀਂ ਰਹਿ ਗਈ ਪਿੱਛੇ ਦਿਖਾਓ ਜਾ ਤੋਤਾ ਫੜ ਕੇ ਲੈ ਜੀ ਨੋਕ ਨਹੀਂ ਨੇ ਉਹ ਲੈ ਗਿਆ ਲਓ ਜੀ ਇਹ ਹੀਨੋ ਵਿੱਚੋਂ ਹੈ ਆਪਣੇ ਘਰ ਵਾਲੇ ਜਿਹੜਾ ਬਲੈਕ ਆਪਣੇ ਕੋਈ ਹੀਨੋ ਨਹੀਂ ਕਾਲਾ ਜਿਹੜਾ ਉੱਡਦਾ ਰਿਹਾ ਜੀ ਜੀ ਇਹ ਡਾਇਰੈਕਟ ਉਹਦੇ ਪੱਠੇ ਦਾ ਪੱਠਾ ਕਿਆ ਬਾਤ ਜਿਹੜਾ ਉੱਡਦਾ ਰਿਹਾ ਉਹਦੇ ਪੱਠੇ ਦਾ ਪੱਠਾ ਹਾਂਜੀ ਲਾਜਵਾਬ ਪੂਰੇ ਹੁਸਨ ਵਾਲਾ ਬਣਿਆ ਇਹ ਮਾਸ਼ਾਅੱਲਾ ਸਾਰੇ ਹੀ ਤੁਹਾਨੂੰ ਦੱਸਿਆ ਜਿਹੜਾ ਜਿਹੜਾ ਜਿਵੇਂ ਜਿਵੇਂ ਸਾਫ਼ ਹੁੰਦੇ ਜਾਣਗੇ ਨਾ ਇਹ ਹੁਸਨ ਬਣਾਉਂਦੇ ਜਾਣਗੇ ਰਿੰਗ ਵੀ ਬਣਾਉਂਦੇ ਜਾਣਗੇ ਠੀਕ ਹੈ ਦਿਖਾਓ ਪਰ ਕਲਰ ਵੀ ਬੜਾ ਅੰਟੀਕ ਹੁੰਦਾ ਇਹ ਸਮਝ ਲਓ ਜਦੋਂ ਮੈਂ ਘਰੋਂ ਲੈ ਕੇ ਆਇਆ ਨਾ ਕਲਰ ਕੱਢਿਆ ਤੇ ਇਹਨਾਂ ਨੂੰ ਮੈਂ ਬੰਨਿਆ ਨਹੀਂਗਾ ਲਿਆ ਕੇ ਮੈਂ ਇੱਥੇ ਛੱਡ ਦਿੱਤੇ ਨੇ ਸਹੀ ਹੈ ਇਹ ਆਪ ਉੱਥੋਂ ਉੱਡੇ ਨੇ ਤੇ ਉੱਥੇ ਹੀ ਬੈਠੇ ਨੇ ਅੱਛਾ ਤੇ ਉਸ ਤੋਂ ਬਾਅਦ ਲੱਗ ਗਏ ਨੇ ਫਿਰ ਇਹਨਾਂ ਨੂੰ ਮੈਂ ਲਾਪਰ ਦਿੱਤਾ ਮਾਸ਼ਾਅੱਲਾ ਉਹਨਾਂ ਦਸਵਾਂ ਕੱਢਦੇ ਪਿਆ ਠੀਕ ਸਾਫ਼ ਹੋ ਰਿਹਾ ਫਿਰ ਵੀ ਗਿਆ ਸਾਰਾ ਕੁਛ ਹੋ ਗਿਆ ਕਲਰ ਬੜਾ ਪਿਆਰਾ ਚੀਨਾ ਹਾਂਜੀ ਮਾਸ਼ਾਅੱਲਾ ਕੋਈ ਗਹਿਰੇ ਚੀਨੇ ਥੋੜ੍ਹਾ ਗਹਿਰਾ ਹੋਈਏਗਾ ਥੋੜ੍ਹਾ ਜਿਹਾ ਗਹਿਰਾ ਹੋਏਗਾ ਕਿਉਂਕਿ ਹਾਲੀ ਤਾਂ ਬੱਚਾ ਹੈ ਹਾਂਜੀ ਇਹ ਤਾਂ ਪਹਿਲਾਂ ਧਾਗਾ ਸਾਫ਼ ਦਿਖਾਓ ਇਹਦਾ ਵੀ ਬੰਦਰ ਦੁਬਾਰਾ ਲਓ ਜੀ ਚੀਨੇ ਦਾ ਕਿਆ ਬਾਤ ਹੈ ਲਓ ਜੀ ਦਿਖਾਓ ਹੈ ਲਓ ਜੀ ਇਹ ਇੱਕ ਬੱਚਾ ਹੋਇਆ ਭਾਈ ਸ਼ਦਾਦ ਦਾ ਇਹਦੀ ਨੋਕ ਖਰਾਬ ਹੈ ਜ਼ਹਿਰਬਾਦ ਦੀ ਵਜ੍ਹਾ ਤੋਂ ਨੋਕ ਇਹਦੀ ਟੁੱਟ ਗਈ ਸੀ ਅਤੇ ਅੱਗੋਂ ਬਣਾਈ ਹੈ ਲੇਕਿਨ ਭਾਈ ਸ਼ਦਾਦ ਕਹਿੰਦੇ ਇਹ ਜਦੋਂ ਉਡਾਇਆ ਰਾਤ ਨੂੰ ਹੀ ਬੈਠਾ ਅਤੇ ਇਹਨਾਂ ਅੱਖਾਂ ਦੇ ਹੀ ਵਾਕਈ ਕਬੂਤਰ ਚੈਂਪੀਅਨ ਨਿਕਲਦੇ ਆ ਜ਼ਿਸ਼ਾਨ ਭਾਈ ਖੁਰਾਕੇ ਲੱਗੇ ਹੁੰਦੇ ਨਾ ਕਬੂਤਰਾਂ ਦੀਆਂ ਅੱਖਾਂ ਇੰਜਦੀਆਂ ਹੀ ਬਣਦੀਆਂ ਜ਼ਿਸ਼ਾਨ ਭਾਈ ਇਹਦੇ 'ਚ ਮਾਸ਼ਾਅੱਲਾ ਇੰਨੀ ਅਕਲ ਇਹਦੇ ਵਿੱਚ ਉੱਡ ਰਿਹਾ ਨਾ ਹਨੇਰਾ ਹੋ ਗਿਆ ਠੀਕ ਲਾਈਟ ਵੀ ਨਹੀਂ ਹੈਗੀ ਇਹਦੇ ਨੇ ਬਹਿ ਜਾਣਾ ਅੱਛਾ ਮਾਸ਼ਾਅੱਲਾ ਇੰਨਾ ਸਿਆਣਾ ਲਾਈਟ ਵੀ ਨਹੀਂ ਹੈ ਤਾਂ ਬਹਿ ਜਾਏਗਾ ਇੱਥੇ ਰੱਖਣਾ ਠੀਕ ਬੜੀ ਬਣਾਵਟ ਬਣੇਗੀ ਨੋਕ ਹੁੰਦੀ ਤੇ ਹੋਰ ਹੁਸਨ ਹੋਣਾ ਸੀ ਇਹਦੇ ਹੁਣ ਉਹ ਅਸਲ 'ਚ ਨਾ
ਜ਼ਹਿਰਬਾਦ ਹੋ ਗਿਆ ਉਹਦੀ ਨੋਕ ਖਰਾਬ ਹੋ ਗਈ ਇਹਦੀ ਇਹ ਤਾਂ ਬਚਾਇਆ ਬੜੀ ਮੁਸ਼ਕਿਲ ਹੈ ਲੇਕਿਨ ਉਹਨੇ ਅੱਗੋਂ ਮਜ਼ਾ ਕਰਾਇਆ ਹਾਂਜੀ ਪੂਰਾ ਕਿਆ ਬਾਤ ਲਾਜਵਾਬ ਠੀਕ ਹੈ ਬੰਦਰ ਦਿਖਾ ਦਿਓ ਸਿਰਫ ਲਓ ਜੀ ਇਹ ਜੇ ਪੱਠਾ ਪੱਠੀ ਕਿ ਪੱਠਾ ਇਹ ਪੱਠੀ ਪੱਠੀ ਹੁਣ ਤੁਹਾਨੂੰ ਲੈ ਕੇ ਚੱਲਣੇ ਇਹਨਾਂ ਦੀ ਛਾਤੀ ਵਿਊ ਦੀ ਤਰਫ ਆਈ ਚੱਲੀਏ ਚਲੋ ਆਇਓ ਕਬੂਤਰ ਵਗੈਰਾ ਬਾਹਰ ਨਿਕਾਲ ਲਏ ਨੇ ਅਤੇ ਮਾਸ਼ਾਅੱਲਾ ਤਕਰੀਬਨ ਕਿੰਨਾ ਕੁ ਬੱਚਾ ਗੇੜਿਆ ਭਾਈ ਸ਼ਦਾਦ ਕੋਈ ਤਕਰੀਬਨ ਆਇਆ ਕੋਈ 100-150 ਹੈਗਾ ਠੀਕ ਹੈ ਤਕਰੀਬਨ ਜਿਹੜੇ ਸਾਫ਼ ਹੋਏ ਨੇ ਉਹ ਬਾਈ ਆਜ਼ਮ ਘਾਹ ਛੱਡੇ ਨੇ ਅੱਛਾ ਜਿਹੜੇ ਸਾਫ਼ ਹੋਏ ਉੱਧਰ ਛੱਡੇ ਆ ਗਿੜੇ ਜਿਹੜੇ ਗਿੜੇ ਨੇ ਨਾ ਕੁਛ ਵੱਡੇ ਕਬੂਤਰ ਹਾਂਜੀ ਉਹ ਘਾਹ ਛੱਡੇ ਨੇ ਅੱਜ ਇਸ ਤਰ੍ਹਾਂ ਦੂਸਰਿਆਂ ਵੀ ਸਾਫ਼ ਹੋਣਗੇ ਜੀ ਜੀ ਘਰ ਲੈ ਜਾਣਗੇ ਲਓ ਜੀ ਮਾਸ਼ਾਅੱਲਾ ਦਾਣਾ ਵਗੈਰਾ ਖਾ ਰਹੇ ਨੇ ਇਹ ਛੱਡੇ ਜੀ ਸਾਰੇ ਚਲੇ ਜਾਂਦੇ ਇਹ ਸਾਰੇ ਪੱਠੀਆਂ ਪੱਠੇ ਬੱਚੇ ਗੇੜ ਕੇ ਛੱਡੇ ਆ ਹੁਣ ਵੀ ਤਕਰੀਬਨ 100 ਦੇ ਉੱਤੇ ਹੀ ਹੋਣਾ ਹਾਂਜੀ 100 ਦੇ ਉੱਤੇ ਹੀ ਇਹ ਸਾਰਾ ਬੱਚਾ ਦਾਣਾ ਖਾ ਰਿਹਾ ਮਾਸ਼ਾਅੱਲਾ ਦੇਖੋ ਕਲਰ ਬਣਾਵਟਾਂ ਕੈਸੀਆਂ ਇਹਨਾਂ ਦੀਆਂ ਇਹ ਜਿੰਨੇ ਨੇ ਨਿਸ਼ਾਨ ਭਾਈ ਜੀ ਜੀ ਮਾਸ਼ਾਅੱਲਾ ਸਾਰੇ ਉੱਡੇ ਨੇ ਲੱਗੇ ਨੇ ਕਿਆ ਬਾਤ ਹੈ ਲਓ ਜੀ ਇਹ ਨੈਕਸਟ ਕੇਜ ਦੇ ਇਹ ਵੀ ਸਾਰਾ ਬੱਚਾ ਹੀ ਹੈ ਪੱਠੀਆਂ ਪੱਠੇ ਵੱਡੇ ਥੱਲੇ ਦਾਣਾ ਵਗੈਰਾ ਖਾ ਰਹੇ ਨੇ ਇਹ ਵੀ ਸਾਰੇ ਗਿੜੇ ਹੀ ਨੇ ਜਿੰਨੇ ਨੇ ਉਮੀਦ ਕਰਨਾ ਦੋਸਤਾਂ ਨੂੰ ਵੀਡੀਓ ਪਸੰਦ ਆਏਗੀ ਵੀਡੀਓ ਪਸੰਦ ਆਏ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਇਨਸ਼ਾਅੱਲਾ ਤਾਲਾ ਇੰਝ ਹੀ ਤੁਹਾਡੇ ਵਾਸਤੇ ਅੱਛੀ ਔਰ ਇਨਫੋਰਮੇਟਿਵ ਵੀਡੀਓ ਲੈ ਕੇ ਆਉਂਦਾ ਰਹਾਂਗੇ ਇਹ ਉਹ ਪੱਠੀ ਦਾ ਸ਼ੌਕ ਜਿਹੜੇ ਗੋਲਡਨ ਦੀ ਧੀ ਦਾ ਤੁਹਾਨੂੰ ਕਰਾਇਆ ਸੀ ਇਹ ਬੈਠੀ ਜੀ ਅਤੇ ਇਹ ਬਾਕੀ ਸਾਰੇ ਪਰਿੰਦੇ ਵਿੱਚੋਂ ਇਹਨਾਂ ਦੇ ਦਿਖਾਏ ਵੀ ਨੇ ਅਤੇ ਮੈਂ ਉਮੀਦ ਕਰਨਾ ਸ਼ੌਕ ਦੇਖ ਕੇ ਮਜ਼ਾ ਆਏਗਾ ਦੋਸਤਾਂ ਨੂੰ ਅਤੇ ਪਾਕਿਸਤਾਨ ਜ਼ਿੰਦਾਬਾਦ ਇਜਾਜ਼ਤ ਚਾਹਵਾਂਗਾ ਤਮਾਮ ਤਰ ਦੋਸਤਾਂ ਤੋਂ